बाहां ऊपर करके हाय हाय करके ताड़ियां मार रहे लोग कोई कसरत नहीं कर रहे ते ना ही यह कोई हड़ पीड़ित ने सगो ए ता आम आदमी पार्टी दे एमएलए दा पिट स्यापा कर रहे ने मुंडे नशेड़ी इत्थे नशा कर रहे है जे असी उन्हां नूं रोकदे आ ओह सानूं कुटन तक आंदे आ इत्थों कोई लेडी जा रही है कोई मां भैण अपनी उन्हां दा मोबाइल खोल लैंदे आ जे असी गिल साहब कोले जांदे आ कहिंदे मैं कहिंदा डंडा फड़ के बैठा इन्हां कोले पिट स्यापा करन पिछे दा कारण जाण के तुसीं वी ताड़ियां मार लग जाओगे गली नंबर 3 च गुरूप सिंह एमएलए दा असी एड्रेस दे के लगाने आ वी गली नंबर 3 साडा एड्रेस है वी जदों साडी नहीं सुणदे ਇਹ ਤਸਵੀਰਾਂ ਬਠਿੰਡਾ ਦੀਆਂ ਨੇ ਜਿੱਥੇ ਸ਼ਹਿਰੀ ਹਲਕੇ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਦੀ ਕੋਠੀ ਬਾਹਰ ਗੋਪਾਲ ਨਗਰ ਦੇ ਮੁਹੱਲਾ ਨਿਵਾਸੀ ਨੇ ਧਰਨਾ ਦੇ ਕੇ ਨਾਅਰੇਬਾਜ਼ੀ ਕੀਤੀ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਇੱਥੇ ਸ਼ਰੇਆਮ ਚਿੱਟਾ ਵਿਕ ਰਿਹਾ ਹੈ ਤੇ ਮੁਹੱਲੇ ਦੀਆਂ ਔਰਤਾਂ ਨੂੰ ਤੰਗ ਪਰੇਸ਼ਾਨ ਵੀ ਕਰਦੇ ਨੇ ਮੇਰਾ ਨਾਮ ਸੁਰਿੰਦਰ ਬੰਸਲ ਜੀ ਮੈਂ ਗੋਪਾਲ ਨਗਰ ਗਲੀ ਨੰਬਰ 3 ਚ ਰਹਿੰਦਾ ਜੀ ਜਗਰੂਪ ਸਿੰਘ ਐਮਐਲਏ ਦੀ ਕੋਠੀ ਦੇ ਨਾਲ ਗਲੀ ਸਾਡਾ ਮਕਾਨ ਹੈ ਜੀ ਸਾਡੀ ਇੱਕ ਬੇਨਤੀ ਹੱਥ ਜੋੜ ਕੇ ਇਹ ਹੈ ਜੀ ਜਗਰੂਪ ਸਿੰਘ ਐਮਐਲਏ ਜੀ ਨੂੰ ਆਮ ਪਾਰਟੀ ਸਰਕਾਰ ਨੂੰ ਜੋ ਵੀ ਅਸੀਂ ਕਹਿਣਾ ਚਾਹਾਂਗੇ ਇਹ ਭਗਵੰਤ ਸਿੰਘ ਮਾਨ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਕਿਉਂਕਿ ਇਹ ਮੁੱਦਾ ਸਾਡਾ ਨਹੀਂ ਹੈ ਜੀ ਸਾਰੇ ਪੰਜਾਬ ਦਾ ਵੀ ਹੈ ਬਠਿੰਡੇ ਸ਼ਹਿਰ ਦਾ ਵੀ ਹੈ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਇੱਥੇ ਇੱਥੇ ਸਾਡੀ ਗਲੀ ਦੀ ਨੁੱਕਰ ਦੇ ਜਿਵੇਂ ਸਾਡੀ ਦੁਕਾਨ ਹੈ ਇੱਥੇ ਮੁੰਡੇ ਨਸ਼ੇੜੀ ਇੱਥੇ ਨਸ਼ਾ ਕਰਦੇ ਆ ਜੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਉਹ ਸਾਨੂੰ ਕੁੱਟਣ ਤੱਕ ਆਉਂਦੇ ਆ ਠੀਕ ਹੈ ਜੀ ਜਦੋਂ ਅਸੀਂ ਐਮਐਲਏ ਸਾਹਿਬ ਕੋਲ ਜਾਂਦੇ ਹਾਂ ਕਿੰਨੇ ਵਾਰੀ ਪਹਿਲਾਂ ਗਏ ਅਸੀਂ ਡਰਦੇ ਜਾਂਦੇ ਨੇ ਕਿਉਂਕਿ ਇਹਨਾਂ ਨੇ ਸਾਨੂੰ ਪਤਾ ਵੀ ਸਾਡੀ ਗੱਲ ਸੁਣਦੇ ਨਹੀਂ ਇਹ ਅਸੀਂ 40 ਸਾਲ ਤੋਂ ਇਹਨਾਂ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਜੀ ਜਦੋਂ ਵੀ ਇਹ ਆਮ ਆਦਮੀ ਪਾਰਟੀ 'ਚ ਚਲੋ ਹੁਣ ਆਇਆ ਪਹਿਲਾਂ ਇਹ ਕਾਮਰੇਡ ਸੀਗੇ ਅਸੀਂ ਉਦੋਂ ਉਹ ਕਾਮਰੇਡ ਦਾ ਝੰਡਾ ਚੱਕ ਲਿਆ ਜੀ ਫਿਰ ਇਹ ਅਕਾਲੀ ਦਲ ਸਰਕਾਰ 'ਚ ਆ ਗਈ ਅਸੀਂ ਭਾਈ ਇਹਨਾਂ ਦੇ ਨਾਲ ਰਲ ਕੇ ਵੀ ਗਵਾਂਢ ਦੇ ਕਰਕੇ ਅਸੀਂ ਤਾਂ ਨਾਲ ਚੱਲਣਾ ਅਸੀਂ ਉਹ ਝੰਡਾ ਚੱਕ ਲਿਆ ਫਿਰ ਇਹਨਾਂ ਨੇ ਕਾਂਗਰਸ ਪਾਰਟੀ 'ਚ ਆ ਗਏ ਅਸੀਂ ਫਿਰ ਉਹ ਝੰਡਾ ਚੱਕ ਲਿਆ ਜੀ ਹੁਣ ਇਹ ਆਮ ਆਦਮੀ ਪਾਰਟੀ 'ਚ ਆ ਗਏ ਅਸੀਂ ਇਹਨਾਂ ਦੇ ਨਾਲ ਰਲ ਕੇ ਇਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਵੋਟਾਂ ਪਾਓ ਇਹਨਾਂ ਦਾ ਪਰਿਵਾਰ ਵੀ ਆਇਆ ਸਾਡੇ ਕੋਲ ਸਾਰੇ ਮੈਂਬਰ ਆਏ ਇਹਨਾਂ ਦੇ ਬੱਚੇ ਵੀ ਆਏ ਸਾਡੇ ਘਰ ਦੇ ਵਿੱਚ ਸਾਡੇ ਬੱਚੇ ਤੋਂ ਲੈ ਕੇ ਸਾਡੇ ਮਾਂ ਬਾਪ ਤੋਂ ਲੈ ਕੇ ਸਾਡੇ ਆਂਢੀ ਗੁਆਂਢੀ ਤੋਂ ਲੈ ਕੇ ਰਿਸ਼ਤੇਦਾਰਾਂ ਤੋਂ ਲੈ ਕੇ ਆਹ ਭਾਈ ਸਾਹਿਬ ਨੇ ਵੀ ਪੂਰੀ ਸਪੋਰਟ ਕੀਤੀ ਹੈ ਜੀ 2-2 ਵਜੇ ਰਾਤ ਤੱਕ ਇਹ ਘਰੇ ਵੜਦਾ ਸੀ ਵਿਚਾਰਾ ਘਰੇ ਪਤਾ ਨਹੀਂ ਕਿਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਫਿਰ ਵੀ ਬੰਦੇ ਨੇ ਟਾਈਮ ਕੱਢ ਕੇ ਆਪਦਾ ਗਿੱਲ ਸਾਹਿਬ ਨੂੰ ਵੋਟਾਂ ਪਾਈਆਂ ਸਾਡਾ ਮੇਨ ਮੁੱਦਾ ਇਹ ਹੈ ਜੀ ਅੱਜ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਚਿੱਟੇ ਤੋਂ ਵੀ ਸਾਡੇ ਜਿਹੜੇ ਬੱਚੇ ਹੈ ਗਲੀ ਤੋਂ ਬਾਹਰ ਇੰਟਰ ਨਹੀਂ ਹੁੰਦੇ ਜੇ ਇੰਟਰ ਹੁੰਦੇ ਹੈ ਇਸ ਸੜਕ ਦੇ ਉੱਤੇ ਅੱਜ ਤੋਂ 1 ਮਹੀਨੇ ਦੇ ਵਿੱਚ 20 ਕਾਂਡ ਹੋ ਚੁੱਕੇ ਜੀ ਇੱਥੋਂ ਕੋਈ ਲੇਡੀ ਜਾ ਰਹੀ ਹੈ ਕੋਈ ਮਾਂ ਭੈਣ ਆਪਣੀ ਉਹਨਾਂ ਦਾ ਮੋਬਾਇਲ ਖੋਲ ਲੈਂਦੇ ਆ ਜੇ ਅਸੀਂ ਗਿੱਲ ਸਾਹਿਬ ਕੋਲੇ ਜਾਂਦੇ ਹਾਂ ਕਹਿੰਦੇ ਮੈਂ ਕਿਹੜਾ ਡੰਡਾ ਫੜ ਕੇ ਬੈਠਾ ਇਹਨਾਂ ਕੋਲੇ ਵੀ ਮੈਂ ਇਹਨਾਂ 'ਤੇ ਕਿਹੜਾ ਮਾਰਾਂ ਜੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਸ਼ਹਿਰ ਦਾ ਐਮਐਲਏ ਇੱਕ ਆਊਟ ਆਫ ਲੈਂਗੁਏਜ ਇਹਨਾਂ ਨਾਲ ਗੱਲ ਕੀਤੀ ਭਾਈ ਸਾਹਿਬ ਨਾਲ ਕੱਲ੍ਹ ਅਸੀਂ ਸ਼ਹਿਰ ਦੇ ਸਾਰੇ ਮਤਲਬ ਸਾਡੇ ਗਲੀ ਗਵਾਂਢ ਸਾਰੇ ਗਏ ਸੀਗੇ ਇਹਨਾਂ ਕੋਲੇ ਗਲੀ ਦੀਆਂ ਮੇਰੀਆਂ ਭੈਣਾਂ ਬੱਚੇ ਅਤੇ ਸਾਡਾ ਪਰਿਵਾਰ ਹੈ ਕਿਉਂਕਿ ਗਲੀ ਇੱਕ ਪਰਿਵਾਰ ਹੁੰਦਾ ਹੈ ਜਦੋਂ ਉਹਨਾਂ ਦੀ ਇੱਜ਼ਤ ਨਹੀਂ ਰੱਖੀ ਤਾਂ ਇਹ ਸ਼ਹਿਰ ਨਾਲ ਕਿਵੇਂ ਡੀਲ ਕਰਦੇ ਹੋਣਗੇ ਏਡਾ ਵੱਡਾ ਸ਼ਹਿਰ ਹੈ ਜਦੋਂ ਅਸੀਂ ਇਹਨਾਂ ਦੇ ਗਵਾਂਢੀ ਹੈ ਬਿਲਕੁਲ ਗਵਾਂਢੀ ਗਲੀ ਨੰਬਰ 3 ਜਗਰੂਪ ਸਿੰਘ ਐਮਐਲਏ ਦਾ ਅਸੀਂ ਐਡਰੈਸ ਦੇ ਕੇ ਲਗਾਉਂਦੇ ਹਾਂ ਵੀ ਗਲੀ ਨੰਬਰ 3 ਸਾਡਾ ਐਡਰੈਸ ਹੈ ਵੀ ਜਦੋਂ ਸਾਡੀ ਨਹੀਂ ਸੁਣਦੇ ਤਾਂ ਆਮ ਸ਼ਹਿਰ ਦੇ ਵਿੱਚ ਇਹ ਕਿਵੇਂ ਡੀਲ ਕਰਦੇ ਹੋਣੇ ਆ ਪਬਲਿਕ ਨਾਲ ਅਸੀਂ ਇੰਨੇ ਦੁਖੀ ਹੋ ਸਕਦੇ ਹਾਂ ਸਾਡੀ ਸਰਕਾਰ ਤੋਂ ਇਹ ਮੰਗ ਹੈ ਵੀ ਸਾਡਾ ਇਹ ਜਿਹੜਾ ਬੇਨਤੀ ਪੱਤਰ ਹੈ ਵੀ ਇਹ ਸਰਕਾਰ ਭਗਵੰਤ ਸਿੰਘ ਮਾਨ ਤੱਕ ਪਹੁੰਚਣਾ ਚਾਹੀਦਾ ਵੀ ਅਸੀਂ ਸ਼ਹਿਰ ਦੇ ਐਮਐਲਏ ਤੋਂ ਇੰਨੇ ਦੁਖੀ ਹੋ ਸਕਦੇ ਹਾਂ ਵੀ ਇਹ ਕਿਸੇ ਦਾ ਮਸਲਾ ਹੱਲ ਕਰਦੇ ਹੀ ਨਹੀਂ ਸਾਡਾ ਤਾਂ ਕਰਨਾ ਕੀ ਹੈ ਮੇਰਾ ਨਾਮ ਜੀ ਗੁਰਦੀਪ ਸਿੰਘ ਹਾਂਜੀ ਅੱਜ ਇੱਥੇ ਧਰਨਾ ਲਾਇਆ ਧਰਨਾ ਲਾਉਣ ਦਾ ਬਾਈ ਜੀ ਮੈਟਰ ਇਹ ਹੈ ਅਸੀਂ ਜਦੋਂ ਦੇ ਕਹਿੰਦੇ ਮਤਲਬ ਸੁਰਤ ਸੰਭਾਲੀ ਹੈ ਉਦੋਂ ਅਸੀਂ ਝੰਡਾ ਚੱਕ ਕੇ ਗਿੱਲ ਸਾਹਿਬ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲਾਉਂਦੇ ਰਹੇ ਹਾਂ ਠੀਕ ਹੈ ਜੀ ਹੁਣ ਇਲੈਕਸ਼ਨਾਂ ਵੇਲੇ ਵੀ ਅਸੀਂ ਪੂਰਾ ਇਹਨਾਂ ਦਾ ਸਪੋਰਟ ਵੀ ਕੀਤੀ ਅਤੇ ਵੋਟ ਵੀ ਕੀਤੀ ਉਸ ਤੋਂ ਬਾਅਦ ਕੀ ਹੋਇਆ ਸਾਡੀ ਗਲੀ ਦੇ ਵਿੱਚ ਪਹਿਲਾਂ ਸਾਹਮਣੇ ਵਿਖਦਾ ਇੱਥੇ ਚਿੱਟਾ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਕਦੇ ਨਹੀਂ ਇਹਨਾਂ ਕੋਲੇ ਗਏ ਪਰ ਹੁਣ ਸਾਡੀ ਗਲੀ ਦੇ ਵਿੱਚ ਵੀ ਇੰਟਰ ਕਰਨਾ ਕੁੜੀਆਂ ਕੁੜੀਆਂ ਨੂੰ ਖੜਨਾ ਔਖਾ ਹੋ ਗਿਆ ਅਸੀਂ ਕੱਲ੍ਹ ਗਲੀ ਦੀਆਂ ਸਾਰੀਆਂ ਕੁੜੀਆਂ ਨਾਲ ਲੈ ਕੇ ਗਏ ਹਾਂ ਗਵਾਂਢੀ ਉਲਟਾ ਹਾਂ ਸਾਡੇ ਗਵਾਂਢੀ ਕਰਕੇ ਹੋਣ ਕਰਕੇ ਕਹਿੰਦੇ ਵੀ ਤੁਸੀਂ ਜਦੋਂ ਵੋਟਾਂ ਪਾਉਣ ਵੇਲੇ ਸਾਨੂੰ ਨਾਲ ਤੁਰੇ ਸਾਡੇ ਨਾਲ ਤੁਰੋ ਅਸੀਂ ਨਾਲ ਗਏ ਜਦੋਂ ਜਾ ਕੇ ਅਸੀਂ ਗੱਲ ਕੀਤੀ ਸਾਨੂੰ ਕਹਿਣ ਲੱਗੇ ਵੀ ਉਹਨਾਂ ਦਾ ਨਾਮ ਦੱਸੋ ਕੀ ਹੈ ਉਹਨਾਂ ਦਾ ਅਸੀਂ ਕਾਰਵਾਈ ਕਰਾਂਗੇ ਅਸੀਂ ਕਿਹਾ ਜੀ ਨਾਮ ਲੈ ਕੇ ਅਸੀਂ ਦੁਸ਼ਮਣੀ ਨਹੀਂ ਪਾ ਸਕਦੇ ਆਪਦੀ ਠੀਕ ਹੈ ਨਾ ਜੀ ਫਿਰ ਉਸ ਤੋਂ ਬਾਅਦ ਮੈਨੂੰ ਬੋਲਦੇ ਕਹਿੰਦੇ ਤੂੰ ਅੱਧ ਭਾਪੀ ਕੇ
खड़ी करन वीरे ते आ गया। मैं इन्हां नूं कही तुहाडे गनमैन कोले खड़े है, मैनूं तुसीं लै जाओ, मेरा मेडिकल करवाओ, जे मेरी पीती निकलदी है मेरे चपेड़े मार के बाहर कढ़ो। पर हुण अज इन्हां नूं साडी पीती लग रही है, जदों जिस टाइम इलैक्शन सी उदों असीं 2:30 3 बजे दी रातां नूं पी के नाल इन्हां दे तुरे फिरते रहे, उदों इन्हां नूं साडी पीती नहीं दिखी। रात इन्हां ने सारी मेरी भी या सारी गली वालियां कुड़ियां दी भैणां दी सारी दी बेइज्जती कीती है। हुण इह सारे आपां कहिंदे आ ਸਾਨੂੰ ਇੱਥੇ ਇਨਸਾਫ ਮਿਲਣਾ ਚਾਹੀਦਾ ਨਾ। ਹਾਲਾਂਕਿ ਸਾਨੂੰ ਇਹਨਾਂ ਨੇ ਭਰੋਸਾ ਦਵਾਉਣ ਦੀ ਬਜਾਏ ਇਹ ਕਹਿੰਦੇ ਸਾਡੇ ਕੋਲ ਹੱਲ ਨਹੀਂ ਹੁੰਦਾ, ਸਾਰੇ ਪੰਜਾਬ ਦਾ ਬੁਰਾ ਹਾਲ ਹੈ ਚਿੱਟੇ ਦਾ, ਠੀਕ ਹੈ ਨਾ ਜੀ। ਪਰ ਜਿਹੜਾ ਨਾਲ ਸਾਡੇ ਤੇ ਇਹਨਾਂ ਨੇ ਬੇਇੱਜ਼ਤੀ ਕਰਕੇ ਤੋਰਿਆ ਵੀ ਜੀ ਅੱਧ ਪਾ ਪੀ ਕੇ ਤੁਸੀਂ ਮੇਰੇ ਤੇ ਖਰੀ ਕਰਨ ਆ ਗਏ, ਮੈਂ ਕਹਿੰਦਾ ਵੀ ਇਹ ਚੀਜ਼ ਦੀ ਜਾਂ ਤਾਂ ਇਨਵੈਸਟੀਗੇਸ਼ਨ ਕਰਾਵੇ, ਹੁਣ ਵੀ ਕਰਾਵੇ, ਮੇਰੀ ਮੈਡੀਕਲ ਕਰਾਵੇ, ਠੀਕ ਹੈ ਨਾ ਜੀ। 24 ਘੰਟੇ ਹਜੇ ਹੋਏ ਨਹੀਂ ਹੈਗੇ ਇਸ ਗੱਲ ਨੂੰ, 8 ਵਜੇ ਦੀ ਗੱਲ ਸੀ ਰਾਤ, ਠੀਕ ਹੈ ਨਾ ਜੀ। ਬਸ ਸਾਡੀ ਤਾਂ ਇਹੀ ਮੰਗ ਹੈ ਵੀ ਸਾਡਾ ਵੀ ਜੇ ਅਸੀਂ ਇਹਨਾਂ ਦਾ ਮਾਨਤਾ ਰੱਖਿਆ ਤੇ ਸਾਡੀ ਵੀ ਕੋਈ ਸੁਣਨ। ਉੱਥੇ ਹੀ ਕੋਠੀ ਦੇ ਬਾਹਰ ਗਰਮ ਮਾਹੌਲ ਦੇਖ MLA ਸਾਹਿਬ ਨੂੰ ਬਾਹਰ ਆਉਣਾ ਪਿਆ। ਬਾਹਰ ਆ ਕੇ ਉਹਨਾਂ ਨੇ ਮੁਹੱਲਾ ਵਾਸੀਆਂ ਨੂੰ ਜੋ ਕਿਹਾ ਤੁਸੀਂ ਆਪ ਹੀ ਸੁਣ ਲਓ। ਉੱਥੇ ਨਸ਼ਾ ਵੇਚਦੇ ਆ, ਇੱਕ ਪਰਮਾਨੈਂਟ ਬੰਦਿਆਂ ਦੀ ਇੱਥੇ ਡਿਊਟੀ ਲਾਓ, ਇੱਕ ਤਾਂ ਇੱਥੇ ਚੈਕਿੰਗ ਕਰਨ ਜਿਹੜੇ ਤਿੰਨ ਚੜੇ ਜਾਂਦੇ ਆ ਜਾਂ ਮੂੰਹ ਢੱਕੇ ਹੋਏ ਨੇ ਬੰਦਿਆਂ ਦੇ, ਤਾਂ ਕਿ ਆਈਡੈਂਟੀਫਿਕੇਸ਼ਨ ਹੋ ਸਕੇ ਉਹਨਾਂ ਦੇ। ਅਤੇ ਇੱਕ ਜਿਹੜੇ ਆਪਦੇ ਬੰਦੇ ਪਹਿਲਾਂ ਸਿਵਲ ਵਰਦੀ ਸੀ, ਇੱਕ ਦਿਨ ਦੋ ਦਿਨ ਆਪ ਆਈਡੈਂਟੀਫਾਈ ਕਰੋ ਕਿੱਥੇ ਕਿੱਥੇ ਥੱਲੇ ਖੜ੍ਹੇ। ਇਹ ਨਾ ਮੈਨੂੰ ਟੋਲਰੇਟ ਹੈ ਨਾ ਸਾਡੀ ਸਰਕਾਰ ਨੂੰ ਟੋਲਰੇਟ ਹੈ। ਪਹਿਲਾਂ ਸਿਵਲ ਵਰਦੀ ਦੇ ਵਿੱਚ ਦੇਖੋ ਮੁਲਾਜ਼ਮ ਆ ਜਿਹੜੇ ਉਹਨਾਂ ਨੂੰ ਬਹੁਤ ਵੱਡਾ ਸੀ ਇਸ ਕੰਮ ਦਾ, ਜਿੱਥੇ ਤੁਹਾਨੂੰ ਜਿੱਥੇ ਤੁਹਾਨੂੰ ਲੋਕ ਦੱਸਦੇ ਆ ਕਿ ਆਹ ਬੰਦਾ ਤੁਹਾਨੂੰ ਸ਼ੱਕੀ ਨਸ਼ਾ ਵੇਚਦਾ, ਤੁਸੀਂ ਉਹਦਾ ਆਪਦਾ ਪੇਟ ਗਾਂਹ ਪੈਸੇ ਦੇ ਕੇ 1,000 ਰੁਪਇਆ 2,000 ਰੁਪਇਆ ਭੇਜੋ, ਜੇ ਉੱਥੋਂ ਨਸ਼ਾ ਮਿਲਦਾ ਫੜ ਕੇ ਦੇ ਦਿਓ, ਪਰ ਰਸ਼ੇੜੀ ਦੇ ਨਾਂ ਦਿਓ, ਨਸ਼ਾ ਵੇਚਣ ਵਾਲੇ ਦੇ ਦਿਓ ਇੱਕਦਮ, ਤਾਂ ਕਿ ਜੜ ਪੱਟੀ ਜਾਵੇ। ਇਹ ਅੱਜ ਤੋਂ ਸ਼ੁਰੂ ਹੋ ਜੇ ਜਮ੍ਹਾਂ ਮੇਰੇ ਘਰ ਦੇ ਸਾਹਮਣੇ ਤੁਹਾਡੇ ਇੱਥੇ ਡੇਲੀ ਚੈਕਿੰਗ ਸ਼ੁਰੂ ਹੋਵੇ। ਚਿੱਟੇ ਦੇ ਕਹਿਣ ਨੇ ਪੰਜਾਬ ਦਾ ਲੱਕ ਤੋੜ ਦਿੱਤਾ ਹੈ, ਸਾਡੀ ਜਵਾਨੀ ਖਤਮ ਹੁੰਦੀ ਜਾ ਰਹੀ ਹੈ, ਚਿੰਤਾ ਦੇ ਸਤਾਏ ਲੋਕ ਸਰਕਾਰਾਂ ਦਾ ਦੱਬ ਕੇ ਜਲੂਸ ਕੱਢ ਰਹੇ ਨੇ, ਪਰ ਨਸ਼ਾ ਅੱਜ ਵੀ ਓਨੀ ਤੇਜ਼ੀ ਦੇ ਨਾਲ ਵਿਕ ਰਿਹਾ ਹੈ। ਹਕੀਕਤ TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।